ਇਹ 10 ਤੋਂ 15 ਮੁੰਡੇ ਇਸ ਕਿਸ਼ਤੀ ਦੇ ਨਾਲ ਮੈਕਸੀਕੋ ਤੇ ਯੂਐਸਏ ਦਾ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ। ਇਸ ਖਤਰਨਾਕ ਸਮੁੰਦਰ ਦੇ ਵਿੱਚ ਇਹਨਾਂ ਦੀ ਕਿਸ਼ਤੀ ਪਲਟ ਗਈ ਸੀ। ਸਾਰੇ ਮੁੰਡੇ ਡੁੱਬ ਚੁੱਕੇ ਸਨ। ਡੌਂਕਰ ਵੱਲੋਂ ਦੁਬਾਰਾ ਤੋਂ ਕਿਸ਼ਤੀ ਸਿੱਧੀ ਕਰਕੇ ਇਹਨਾਂ ਸਾਰੇ ਮੁੰਡਿਆਂ ਦੀ ਸਮੁੰਦਰ ਦੇ ਵਿੱਚ ਡੁੱਬ ਕੇ ਮੌਤ ਵੀ ਹੋ ਸਕਦੀ ਸੀ। ਕਿਸੇ ਵੀ ਮੁੰਡੇ ਨੂੰ ਕੁੱਦਣਾ ਨਹੀਂ ਆਉਂਦਾ ਸੀ ਕਿਸ਼ਤੀ ਪਲਟਣ ਤੋਂ ਬਾਅਦ। ਇਸ ਤਰੀਕੇ ਦੇ ਨਾਲ ਬਾਰਡਰ ਕ੍ਰਾਸ ਕਰਨ ਦੇ ਲਈ ਇਹਨਾਂ ਮੁੰਡਿਆਂ ਨੇ 40-40 ਲੱਖ ਰੁਪਇਆ ਦਿੱਤਾ। ਇਹਨਾਂ ਦੇ ਪਿੱਛੇ ਯੂਐਸਏ ਦੀ ਪੁਲਿਸ ਲੱਗ ਚੁੱਕੀ ਹੈ। ਇਹਨਾਂ ਸਾਰੇ ਮੁੰਡਿਆਂ ਨੂੰ ਫੜ ਲਿਆ ਜਾਊਗਾ। ਯੂਐਸਏ ਦੀ ਪੁਲਿਸ ਨੇ ਇਹਨਾਂ ਨੂੰ ਜ਼ਿਆਦਾ ਦੂਰ ਨਹੀਂ ਭੱਜਣ ਦਿੱਤਾ। ਸਾਰਿਆਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਹੈ।